हाँ जी सत श्री अकाल जी, की हाल चाल जी। अज वाले ब्लॉग की शुरुआत आप अंबाले तो अमन आए कर लगे हैं। ਤੁਸੀਂ ਕਰ ਲਿਆ ਵਲੌਗ ਦੇਖਣਾ ਸੀ 4 ਵਜੇ ਕੈਂਡ ਪਹੁੰਚੇ ਸੀ ਤੇ ਬਸ ਹੁਣ ਇਹਨਾਂ ਨੇ 5-7 ਮਿੰਟ ਨੂੰ ਤੁਰ ਪੈਣਾ। ਅੱਜ ਅਸੀਂ 6 ਵਜੇ ਉਥੋਂ ਤੁਰੇ ਆ ਤੇ ਹੁਣ ਅੰਬਾਲੇ ਤੱਕ ਹੀ ਪਹੁੰਚੇ ਆ। ਇੱਥੇ ਪਹਿਲਾ ਸਟਾਪ ਲਿਆ ਤੇ ਫਲਾਈਟ ਵੀ ਘੰਟਾ ਕ ਲੇਟ ਹੋ ਗਈ। ਅਸੀਂ ਹੁਣ ਹੋਸਟਲ ਹੋਏ ਨਾ ਤੇ ਹੁਣ ਇੱਥੋਂ ਬ੍ਰੇਕਫਾਸਟ ਆਂਦੇ ਕਾਫੀ ਲਈ ਆ। ਜਦੋਂ ਵੀ ਦਿੱਲੀ ਜਾਂਦੇ ਆ ਅਸੀਂ ਤੇ ਪੱਕਾ ਖੜਦੇ ਹੁੰਨੇ ਤੇ ਬਾਕੀ ਪੰਮੇ ਨੂੰ ਪਿੰਡੋਂ ਫੋਨ ਆਇਆ ਪਿੰਡ ਨੇ ਜਾਗੋ ਮਿਸ ਕਰਨੀ ਪਈ ਇਹਨੂੰ। ਅੱਜ ਦੀ ਆਪਣੀ ਸਵਾਰੀ ਹੈਗੀ ਆ ਅਨੋਵਾ ਕ੍ਰੇਸਟਾ। ਕੰਫਰਟੇਬਲ ਬਹੁਤ ਆ ਬਟ ਆਪ ਚਲਾਉਣੀ ਨਹੀਂ ਹੈਗੀ ਤਾਂ ਕਰਕੇ ਥੋੜਾ ਬੋਰਿੰਗ ਵੀ ਆ ਕੰਮ। ਉਹ ਪਿੱਛੇ ਬੈਠੇ ਬੜਾ ਨਜ਼ਾਰਾ ਆਉਂਦਾ ਹੈ। ਮੈਂ ਤੇ ਪੰਮਾ ਦੋਨੀ ਜਣੇ ਮਗਰ ਸੀਟ ਤੇ ਬਹਿ ਕੇ ਆਏ ਪਰ ਪੰਮਾ ਹੁਣ ਕਹਿੰਦਾ ਮੂਰੇ ਬੈਠੂ ਮਗਰ ਬੈਠਾ। ਹੁਣ ਪੰਮੇ ਨਾਲ ਚੇਂਜ ਵੀ ਕਰ ਰਿਹਾ ਪੰਮਾ ਬਾਅਦ ਚ ਤਿਆਰ ਹੋਊਗਾ। ਇਹਨੂੰ ਕਹਿੰਦੇ ਹੁੰਦੇ ਆ ਗੱਡੀ ਨਾਲ ਪਿਆਰ। ਆਪਾਂ ਚਾਹੇ 5-6 ਦਿਨ ਘੁੰਮੀ ਜਾਈਏ ਗੱਡੀ ਦੇ ਕੱਪੜਾ ਨਹੀਂ ਮਾਰਦੇ। ਮੁਰਥਲ ਪਹੁੰਚ ਗਏ। ਸੋ ਫਾਰ ਡਰਾਈਵ ਇਜ਼ ਸੋ ਕੰਫਰਟੇਬਲ। ਮੈਨੂੰ ਤਾਂ ਲੱਗਦਾ ਗੱਡੀ ਲਿਆਉਣੀ ਪੈਣੀ ਪੰਮੇ। सामने खड़ के रीलां बनाउंदे आ फोटो खिंचदे आ। क्यों आपां वी पा दईए इक दी रील। कहिंदा नींद आउण लग गई लगदा मैनूं नेड़े ही आ कम्म तेरा। हुण असीं रोटी हले वी खा नहीं रहे वी ठहर के खावांगे थोड़ा जिहा अद्धा घंटा होर कढ लईए फिर रोटी खा के आपां सौ जाणा घंटा दो घंटे लई। फिर सौणा दा किते आ गल्लां ही मारनियां ने। अद्धा क घंटा असीं बाहर बैठे ने ऊं खराब कर लिया। हुण अद्धा घंटा सामने ते बैठे नूं ऊं हो गया। पहला 5-7 मिनट टेबल नहीं लभिया फिर 5-7 मिनट टेबल नूं साफ करी गए। हुण 15 क मिनट हो गए ऑर्डर दित्ते नूं। जिन्ना टाइम लग्या ऑर्डर आउण नूं उदों चौथा हिस्सा लग्या ऑर्डर खाण नूं। बट अज सारा वसूलिया गया। दिल्ली एयरपोर्ट ते पहुंच के टाइम 3 बज गए। फ्लाइट तुम पता 2 घंटे लेट तक करके आपां बाहर वाली पार्किंग च खड़े आ ते सरदार साहब आराम दे नाल जिंदगी च नज़ारे लैन आया समझ लो जां तुसीं कह लो भी नज़ारे लैने आउंदे आ। इहनूं हुण देखी माड़ा जिहा हल्का हल्का मुस्कराऊगा। 1, 2, 3, 4, 5, 3, 50, 80। चलो भी हुण इत्थे सौने आ ते जदों कुछ जहाज नेड़े होऊगा उदों चलांगे। वैसे गड्डी हुण खड़ी आ लगदा आ जिवें आले दुआले तुर रही हुंदी है। चंगा जी मित्र प्यारे टाइम 4:30 हो गए तो आप एयरपोर्ट पर पहुंच गए। फ्लाइट भी लैंड कर गई तो मैं लगता दसा ही नहीं लैन किनू आए हैं। अज आप लैन आया पम्मे के भाई तो भैन नू ते पम्मे दी हाँ मैं दसा ही नहीं अज तक तो बाकी सब बढ़िया भाई। हुण बस शीशे की बाहर आ जाण तो आप ट्रैफिक तो पहले पहले लंघ जाइए। देख ला कितने नंबर है। टाइम 5:30 हो गए तो अपने फाइनली कनेडा के भरा पहुँच चुके ने। हुण मैं लगता इतों घर अपना लगेगा अपन 7 घंटे बेरे दुपहरे पहुँचा देंगे पूरी गर्मी वेले। टेंशन ना लो ठंड ठुंड सारी चक देंगे अज एक दिन टैची 6 ने समान उपर लदना पैना। पहली बार इदा करना वा ता ही आप स्कॉर्पियो नहीं लैके आए इस बार। अगे जो मैं कैंड आनी हूँ मैं हमेशा 8-8:30 उठती हूँ। अब आप 6-6:30 उठ गए खुशी इन्नी आ भी भैन भरावान ने आ जाना। बाकी मैनू लगता ना कलजिंदर बीरा तो इंद्रजीत एक गेरी तो पंजाब जाके एक गलो का पछता लाइट नहीं आती। रात कल जो असं आए थे उदो भी थोड़ा पता लाइट भजी सी मसा ही 2 घंटे लाइट आई। रात फिर भज गई 12 बजे जाके आई लाइट। बहुत औखी रात कटी हुई है ना। तो बाकी हम आप चाह चू पी लीए टाइम सिर उठ खड़े तो माड़िया मोटिया हम कलजिंदर सफाई करा दी। वो तो साफ ही है बस थोड़ा जहा झाड़ू पोचा नाल करा दीए तो उन्होंने आद्या तक आप भी रेडी रूडी सोने जे बन जाइए। कनेडा ने भी सोने सोने बन के आएंगे। तो एक गल होर हले मुरथल ही पहुंचे थे। मुरथल तो हम उन्होंने आने लग ही जाने 4-5 घंटे
ਸਾਡੇ ਸੋ ਹੁਣ ਆਪਣੇ ਕੋਲੇ ਟਾਈਮ ਹੈਗਾ ਵੀ ਆਪਾਂ ਖੁੱਲ੍ਹਾ ਹੌਲੀ ਹੌਲੀ ਕੰਮ ਕਰ ਸਕਦੇ ਹਾਂ ਕਿਉਂਕਿ ਉਹਨਾਂ ਦੀ ਫਲਾਈਟ ਥੋੜ੍ਹੀ ਜਿਹੀ ਲੇਟ ਹੋ ਗਈ ਸੀਗੀ ਕਿੱਥੇ ਉਹਨਾਂ ਨੇ ਉਤਰਨਾ ਸੀ 2 ਵਜੇ ਅਤੇ ਕਿੱਥੇ ਉਤਰੇ ਨੇ 450 ਇਹ ਘੰਟਿਆਂ ਦਾ ਫਰਕ ਪੈ ਗਿਆ ਹੁਣ ਚਾਹ ਪੀਏ ਅਤੇ ਫਿਰ ਕੰਮ ਕਾਰ ਕਰਦੇ ਹਾਂ ਅਤੇ ਫਿਰ ਰੈਡੀ ਹੋ ਕੇ ਫਿਰ ਮਿਲਦੇ ਤੁਹਾਨੂੰ ਔਰ ਮਾਤਾ ਕਾਲੇ ਆਲੂ ਵਾਲੇ ਪਰੌਂਠੇ ਆਪਾਂ ਮੁਰਥਲ ਗੁਲਸ਼ਨ ਟਾਪੇ ਤੇ ਪਹੁੰਚ ਗਏ ਹੁਣ ਪਰੌਂਠੇ ਖਾਣ ਲੱਗੇ ਆ ਵੀਰੇ ਇੱਕ ਬਜ 20 ਵਜੇ ਤੁਹਾਨੂੰ ਮੌਕਾ ਦੇਣਾ ਸੇਵਾ ਕਰਨਾ ਪਰੌਣੇ ਦੀ ਸੇਵਾ ਅੰਗਰੇਜ਼ੀ ਹੋਣੀ ਚਾਹੀਦੀ ਹੈ ਸਾਰੀ ਅੰਗਰੇਜ਼ੀ ਚ ਅੰਗਰੇਜ਼ੀ ਬੰਦਾ ਅੰਗਰੇਜ਼ੀ ਬੋਲਦੇ ਅੰਗਰੇਜ਼ੀ ਚ ਤਿਆਰ ਹੋ ਗਈ ਹੈ ਇੰਨਾ ਚਾਹ ਪੂਆ ਅੱਜ ਕਹਿੰਦੀ ਲਿਆ ਨੀ ਵੀਰੇ ਸੂਟ ਲਿਆ ਕੇ ਦੇ ਪਹਿਲਾਂ ਤਾਂ ਨਹਾ ਕੇ ਆਪਾਂ ਕੱਪੜੇ ਬਦਲੀਏ ਆਉਂਦੇ ਬਾਕੀ ਕੰਮ ਬਾਅਦ ਚੋਂ ਕਰਾਂਗੇ ਇੱਧਰ ਆਪਾਂ ਕੀ ਕਰਦੇ ਫਿਰਦੇ ਖੇਤਾਂ ਚ ਬਿੱਲ ਦੇਖਣ ਆਈ ਸੀ ਆ ਦੇਖੋ ਸਾਡੇ ਘਰੇ ਬਿੱਲ ਇੰਨੇ ਸਾਰੇ ਲੱਗੇ ਹਨ ਹੁਣੇ ਭੂਆ ਨੇ ਪੂਰੀਆਂ ਪੂਰੀਆਂ ਗਰਮੀਆਂ ਹੀ ਖਾਣਿਆ ਇਹ ਰੋਜ਼ ਸਵੇਰੇ ਆਉਂਦੀਆਂ ਨੇ ਇੱਥੇ ਗੇੜਾ ਮਾਰਦੀਆਂ ਨੇ ਕੋਈ ਡਿੱਗਿਆ ਤਾਂ ਨਹੀਂ ਪੱਕਾ ਚੱਕ ਕੇ ਲੈ ਜੀਏ ਬਾਕੀ ਹਵਾ ਪੂਰੀ ਵਧੀਆ ਚੱਲਦੇ ਭੂਆ ਰਾਤ ਆਪਾਂ ਨੂੰ ਇਹੀ ਹਵਾ ਨੇ ਬਚਾ ਲਿਆ ਹੋਰ ਏਸੀ ਨਹੀਂ ਬਚਾ ਲਿਆ ਰਾਤ ਤੱਕ ਇੰਨੀ ਗਰਮੀ ਸੀਗੀ ਬਾਹਰ ਪਰ ਹਵਾ ਵਧੀਆ ਚੱਲਦੀ ਸੀ ਪਰ ਬਾਹਰ ਮੱਛਰ ਨਹੀਂ ਸੀ ਪੈਣ ਦਿੰਦਾ ਲੈ ਉਹ ਪਿਆ ਭੂਆ ਨੂੰ ਹੁਣ ਬਿੱਲ ਮਿਲ ਗਿਆ ਕਹਿੰਦੇ ਬਿੱਲ ਬਹੁਤ ਚੰਗਾ ਹੁੰਦਾ ਵਾ ਜਿਹਦੀ ਢੂਹੀ ਢਾਹੀ ਦੁਖਦੀ ਹੁੰਦੀ ਹੈ ਨਾ ਵੀ ਉਹਦੇ ਲਈ ਬਹੁਤ ਚੰਗਾ ਹੁੰਦਾ ਹੈ ਪਰ ਇਹਦੇ ਪਤਾ ਕੀ ਆ ਜਦੋਂ ਇਹਦੀ ਆਪਾਂ ਉੱਤੋਂ ਸੱਕ ਜਿਹਾ ਲਾ ਕੇ ਇੱਥੋਂ ਇਹਦੇ ਨਾਲੋਂ ਨਾਲੋਂ ਰਗੜ ਕੇ ਖਾਣੇ ਉਹਦਾ ਸਵਾਦ ਹੁੰਦਾ ਪਰ ਵਿੱਚ ਨਾ ਇੱਕ ਗੂੰਦ ਅੰਗ ਹੁੰਦਾ ਵਾ ਉਹ ਨਹੀਂ ਸਵਾਦ ਹੁੰਦਾ ਹੈਗਾ ਉਹ ਭੂਆ ਹੁਣੀ ਖਾਂਦੇ ਹੁੰਦੇ ਅਸੀਂ ਉੱਪਰੋਂ ਉੱਪਰੋਂ ਗੁੱਦਾ ਖਾਂਦੇ ਹੁੰਦੇ ਚਲੋ ਹੁਣ ਆਪਾਂ ਵੀ ਜਾ ਕੇ ਰੋਟੀ ਰੋਟੀ ਖਾਈਏ ਭੂਆ ਦਾ ਰੋਟੀ ਵੀ ਖਾਏ ਸ਼ੇਕ ਇਹਦਾ ਬਹੁਤ ਸਵਾਦ ਬਣਦਾ ਵਾ ਇੱਥੇ ਤਾਂ ਇੱਥੇ ਕੈਂਟ ਸਾਰੇ ਸ਼ੌਕੀਨ ਨੇ ਇਹਦਾ ਸ਼ੇਕ ਪੀਣ ਦੇ ਅਤੇ ਹੁਣ ਆਪਾਂ ਜਾ ਕੇ ਰੋਟੀ ਖਾਈਏ ਅਤੇ ਆਪਾਂ ਵੀ ਚੇਂਜ ਕਰੀਏ ਫੁੱਫੜ ਜੀ ਆ ਗਈ ਫੁੱਫੜ ਜੀ ਇੱਧਰ ਮੋਟਰ ਦਾ ਨੁਮਾਇਨਾ ਕਰਦੇ ਫਿਰਦੇ ਆ ਬਿਜਲੀ ਆ ਗਈ ਕਹਿੰਦੇ ਕੈਨੇਡਾ ਵਾਲਿਆਂ ਨੇ ਚਾਲ ਲੀਆਂ ਮੂਰੀਆਂ ਤਾਂ ਜਾਂਦੇ ਹੀ ਵਿਆਹ ਵਾਲੇ ਸਾਰੇ ਕੰਮ ਕਰ ਦੇਣਗੇ ਅੱਜ ਹੀ ਬਟ ਹਾਲੇ ਫਿਲਹਾਲ ਆਈਸਕ੍ਰੀਮ ਚ ਬੀਜੀ ਆ ਲਓ ਵੀ ਚੀਅਰਸ ਚੀਅਰਸ ਵੀਰਾ ਕਹਿੰਦਾ ਵੀਡੀਓ ਤਾਂ ਨਹੀਂ ਬਣਾ ਲਈ ਮੇਰੀ ਲੱਤ ਫਿਰ ਅਜੇ ਹੀ ਥੱਲੇ ਕਰ ਲਿਆ ਕੋਈ ਨਾ ਵੀਰੇ ਪੰਜਾਬ ਚ ਪਹੁੰਚ ਗਏ ਬਾ ਪਹੁੰਚ ਗਏ ਨਹੀਂ ਉੱਥੇ ਆ ਗਿਆ ਪਖਾ ਵਾਰ ਪੰਜਾਬ ਤੇ ਨਹੀਂ ਆਏ ਖਾ ਵਾਰ ਪਹੁੰਚ ਗਏ ਸੀ ਗਏ ਲੋ ਪਰਲੇ ਪਾਸੇ ਖੜ ਦਿੰਦੇ ਹਾਂਜੀ ਟਾਈਮ ਹੋ ਗਿਆ 11 ਆਪਾਂ ਨਹਾ ਨੂ ਕੇ ਸਾਰਾ ਕੰਮ ਵੀ ਕਰਤਾ ਤੇ ਹੁਣ ਦੁਪਹਿਰ ਦਾ ਰੋਟੀ ਪਾਣੀ ਬਣਾਉਣਾ ਵਾ ਬਸ 1-2 ਵਜੇ ਨੂੰ ਉਹਨਾਂ ਨੇ ਘਰੇ ਆ ਜਾਣਾ ਰੈਡੀ ਮੈਂ ਤਾਂ ਹੋਈ ਸੀ ਪਹਿਲਾਂ ਜਾਣਾ ਸੀਗਾ ਮੰਡੀ ਬਟ ਮੰਡੀ ਜਾਣਾ ਕੈਂਸਲ ਹੋ ਗਿਆ ਸੋ ਮੈਂ ਸੋਚਿਆ ਹੁਣ ਸੂਟ ਇੱਦਾਂ ਹੀ ਪਾਈ ਰੱਖਦੇ ਹਾਂ ਅਤੇ ਬਾਕੀ ਵਰਿੰਦਰ ਹੈ ਵਰਿੰਦਰ ਉੱਧਰ ਗਿਆ ਪਹਿਲਾਂ ਪੱਟੇ ਵੜਨ ਉਹਨੂੰ ਮੈਂ ਕੰਮ ਕਿਹਾ ਸੀ ਉਹਨੇ ਕੀਤਾ ਨਹੀਂ ਹੈਗਾ ਚਲੋ ਹੁਣ ਆਪਾਂ ਕਰੀਏ ਕੰਮ ਅਤੇ ਭੂਆ ਇੱਧਰ ਲੱਗੀ ਆ ਦਾਲਾਂ ਸਬਜ਼ੀਆਂ ਬਣਾਉਣ ਭੂਆ ਕੀ ਬਣਾ ਰਹੀ ਆ ਕੀ ਬਣਾ ਰਹੀ ਆ ਉਹ ਮੈਡਮ ਆਈ ਆ ਸ਼ੋਪਿੰਗ ਕਰਕੇ ਚਲੋ ਠੀਕ ਆ ਹੁਣ ਆਪਾਂ ਕੋਈ ਹੋਰ ਕੰਮ ਧੰਦਾ ਕਰੀਏ ਵੈਸੇ ਜਦੋਂ ਐ ਕਿਸੇ ਨੇ ਆਉਣਾ ਹੁੰਦਾ ਨਾ ਵੇਟ ਕਰਨੀ ਬਹੁਤ ਔਖੀ ਹੁੰਦੀ ਆ ਹੁਣ ਮੈਂ ਥੋੜ੍ਹੇ ਕੁ ਟਾਈਮ ਬਾਅਦ ਫੋਨ ਲੈ ਲੈਂਦੀ ਹਾਂ ਕਿੱਥੇ ਕਹਾਂ ਗਏ ਕਿੱਥੇ ਕਹਾਂ ਗਏ ਉਹ ਕਹਿੰਦੇ ਤੇਰੇ ਫੋਨ ਲਾਉਣ ਨਾਲ ਅਸੀਂ ਛੇਤੀ ਨਹੀਂ ਘਰੇ ਆਉਣ ਲੱਗੇ ਹੈਗੇ ਚਲੋ ਹੁਣ ਜਦੋਂ ਆਉਣਗੇ ਆਪਾਂ ਉਹਨਾਂ ਦੇ ਨਾਲ ਹੀ ਤੁਹਾਨੂੰ ਮਿਲਦੇ ਹਾਂ ਸੋ ਲਓ ਵੀ ਫਾਈਨਲੀ ਆ ਗਏ ਪਹਿਲਾਂ ਹੋ ਗਈ ਆਪਣੀ ਥਾਰ ਡੈਡੀ ਤਿਆਰ ਕਰ ਲਈ ਤੇਲ ਤੇਲ ਚੋਣਾ ਕੀ ਕਹਿੰਦੇ ਉਹ ਤਜਿੰਦਰ ਤੇਲ ਚੱਕ ਲਿਆ ਹੁਣ ਕਹਿੰਦੇ ਤੇਲ ਵੀ ਚੋਣਾ ਵਾ ਆਪਣੀ ਦੂਜੀ ਗੱਡੀ ਪਿੱਛੇ ਹੀ ਆਉਂਦੀ ਆ ਇਹ ਭੂਆ ਹੁਣੀ ਗਏ ਸੀ ਉੱਥੇ ਲੈਣ ਮਿਲਣ ਹੈ ਲਿਆ
ਹੁਣ ਚੋਣਾ ਸਲੋਵੀ ਹੈਲੋ ਸਾਡੀ ਕੁੜੀ ਆਈ ਆ ਉਹ ਦੇਖ ਤੂੰ ਹੀ ਸਿੱਧੀ ਕਰ ਦੇ ਥੱਕ ਗਈ ਉਹ ਪਰਸ ਭੈਣ ਦਾ ਟਾਈਮ 1:30 ਵੱਜ ਗਿਆ ਸਾਨੂੰ ਅੱਧਾ ਘੰਟਾ ਹੋ ਗਿਆ ਘਰੇ ਆਇਆ ਨੂੰ ਹੁਣ ਪਹਿਲਾਂ ਰੋਟੀ ਖਾਈਏ ਬਾਕੀ ਕੰਮ ਸਾਰੇ ਬਾਅਦ ਚ ਤਾਂ ਮੈਂ ਖਾਈ ਰੋਟੀ ਦੇ ਹਲੇ ਪੰਮਾ ਰੇਟਿੰਗ ਕਰਦਾ ਲੱਗੂ ਮੈਨੂੰ ਤੁਸੀਂ ਵੀ ਸੋਚਦੇ ਹੋਵੋਗੇ ਪੰਮੇ ਦੀ ਘਰ ਵਾਲੀ ਕਿੱਥੇ ਗਈ ਦਰਅਸਲ ਰਾੜਾ ਸਾਹਿਬ ਤੋਂ ਨਾ ਪੰਮੇ ਦੀ ਘਰ ਵਾਲੀ ਦੇ ਘਰ ਦੇ ਉਹਨੂੰ ਉੱਥੋਂ ਲੈ ਗਏ ਤੇ ਭੂਆ ਫਰੋਣੀ ਰਾੜਾ ਸਾਹਿਬ ਵੀ ਉੱਥੇ ਮਿਲਣ ਗਏ ਸੀ ਤਾਂ ਹੀ ਆਪਣੇ ਥਾਰ ਗੱਡੀ ਮੂਰੇ ਮੂਰੇ ਆਈ ਆ ਤੇ ਹੁਣ ਆਪਣੇ ਪਵਨ ਹੋਣੀ ਸਾਰੇ ਉੱਥੇ ਬੈਠੇ ਗੱਲਾਂ ਮਾਰਦੇ ਆ ਤੇ ਹੁਣ 4:03 ਹੋ ਗਏ ਤੇ ਮੈਂ ਚੱਲਿਆ ਪਿੰਡ ਨੂੰ ਕੱਲ ਦਾ ਬਿਲਕੁਲ ਨਹੀਂ ਸੁੱਤਾ ਮੈਂ ਕਿਹਾ ਮੈਂ ਜਾ ਕੇ ਸੋਨਾ ਤੁਸੀਂ ਮਾਰੋ ਆਪਦੀਆਂ ਗੱਪਾਂ ਛੱਪਾਂ ਤੇ ਆਪਾਂ ਕੱਲ ਨੂੰ ਸਵੇਰੇ ਕਹਿਣ ਆਵਾਂਗੇ ਤੇ ਬਾਕੀ ਜੇ ਅੱਜ ਦਾ ਵਲੌਗ ਵਧੀਆ ਲੱਗਿਆ ਵਲੌਗ ਨੂੰ ਲਾਈਕ ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਅੱਜ ਵਾਲੀ ਮੈਨੂੰ ਨਾ ਵਲੌਗ ਦੀ ਇੱਕ ਗੱਲ ਸਭ ਤੋਂ ਵਧੀਆ ਲੱਗੀ ਜਦੋਂ ਵੀਰਾ ਤੇ ਭੈਣ ਘਰੇ ਆਏ ਉਹਨਾਂ ਨੇ ਨਾ ਸਭ ਤੋਂ ਪਹਿਲਾਂ ਕਿ ਬੇਬੇ ਆਪੂ ਨੂੰ ਮਿਲੇ ਉਹ ਬੜੀ ਵਧੀਆ ਗੱਲ ਲੱਗੀ ਮੈਨੂੰ ਵੈਸੇ ਭੂਆ ਫੁੱਫੜ ਨੂੰ ਤਾਂ ਉਹ ਬਾਹਰ ਹੀ ਮਿਲਣੇ ਸੀ ਪਹਿਲਾਂ ਬਟ ਫਿਰ ਵੀ ਉਹ ਭੱਜੇ ਭੱਜੇ ਗਏ ਕਿਉਂਕਿ ਹੁਣ ਆਪਾਂ ਤਾਂ ਸਾਰੇ ਵੀਡੀਓ ਕਾਲਾਂ ਦੀ ਗੱਲ ਕਰ ਲੈਂਦੇ ਹਾਂ ਬਟ ਬੇਬੇ ਬਾਪੂ ਉਨੀ ਗੱਲ ਨਹੀਂ ਕਰਦੇ ਨਾ ਵੀਡੀਓ ਕਾਲਾਂ ਤੇ ਸੋ ਫਰਕ ਬਹੁਤ ਹੁੰਦਾ ਵਾ ਤੇ ਉਹ ਅੱਖਾਂ ਚ ਹੰਝੂ ਆਉਣੇ ਉਹ ਨਾਰਮਲ ਗੱਲ ਆ ਸੋ ਬਾਕੀ ਸਭ ਵਧੀਆ ਹੈ ਸੋ ਚੱਲਦੇ ਹਾਂ ਆਪਾਂ ਹੁਣ ਤੇ ਕੱਲ ਨੂੰ ਫਿਰ ਲੈ ਕੇ ਆਵਾਂਗੇ ਨਵਾਂ ਜਿਹਾ ਵਲੌਗ ਤੇ ਘੈਂਟ ਜਿਹਾ ਵਲੌਗ ਆਹ ਵਲੌਗ ਕਰਦੇ ਹਾਂ ਸ਼ਟਡਾਊਨ ਮੈਂ ਪਤਾ ਨਹੀਂ ਕੀ ਬੋਲਿਆ ਮੈਂ ਅੱਧੀ ਨੀਂਦ ਚ ਸੋ ਠੀਕ ਆ ਚੰਗਾ ਸਤਿ ਸ੍ਰੀ ਅਕਾਲ।